बहुत ही सत्कारयोग अध्यापक साथियों, पिछले दिनी पंजाब की आम आदमी पार्टी सरकार वालों विधानसभा दे विच लगभग 1.5 लाख करोड़ आकार का जिहड़ा बजट आ वह पेश किया गया। बजट पेश होने तो बाद वख-वख हिस्सों वालों इस बजट के उपर प्रतिक्रियावां आ रही ने, जिस दे विचों एक बड़ा हिस्सा इस बजट का विरोध कर रहा है। कारण यह क्योंकि यह बजट जिथे जनतक सिक्ख्या विरोधी आ, निजीकरण पक्षी आ, कारपोरेट दीआं नीतियां नूं लागू करन लई एक डाकूमेंट आ, उस तों भी वध के जिहड़े पंजाब दा मुलाजम वर्ग आ उसके भी विरोध के कुप्त रहा। तो अज असीं गल करांगे कि यह बजट किवें जनतक सिक्ख्या विरोधी आ ते किवें मुलाजम विरोधी आ। साथियों, जदों आम आदमी पार्टी सत्ता दे विच नहीं आई सी उन्हें लोगों के नाल बहुत सारे वादे किए, गरंटियां दित्तियां, होना तो यह चाहिदा सी कि वह चोन मैनीफेस्टो लेके आउंदे, पर उसकी थां ते एक बदलवा रूप गरंटियां दे रूप दे विच लेके आए कि सिक्ख्या दे सेहत दे उपर सियासत की चंगी ते म्यारी सिक्ख्या ते सेहत देण दा लोगों नूं वादा किया, ते फिर सत्ता दे विच आए। इस करके एक तो यह कि इस बजट दे विच सिक्ख्या पक्षों कई तरह के फैसले अजिहे किए गए ने जिहड़े कि जनतक सिक्ख्या के विरोध के भुगतते ने, निजीकरण के कारपोरेटीकरण के हक में भुगतते। खास तौर पर इस 100 स्कूल ने जिहड़े उन्होंने स्कूल ऑफ एमीनेंस नाम की जिहड़ी स्कीम आ उसके तहत अपग्रेड करने का फैसला किया गया, तो उसके लिए लगभग 200 करोड़ का बजट रखा गया। तो ये जिहड़े 100 स्कूल ने, जे हुण असीं पंजाब के सारे स्कूलों की गिनती वेखीए लगभग 19,000 के करीब आ, तो 19,000 स्कूलों के विचों असीं 0.5% स्कूल चुन के कहीए कि असीं इन्हां नूं स्कूल ऑफ एमीनेंस बना देंगे, बेहतर बना देंगे, तो यह सानू लगता कि आम आदमी पार्टी के जिहड़े दावे से चोणां तों पहलां कि लोगों नूं चंगी सिक्ख्या देनी आ, तो सारे लोगों नूं चंगी सिक्ख्या देने की थां कुछ स्कूल चुनना इतराजयोग आ, गैर वाजब आ। तो उस दे विच वी प्री प्राइमरी तों लैके 12वीं तक दीआं जमातां लगाउणियां, तो एक एक स्कूल दे विच टीचा मिथणा कि 10-10 हज़ार जिहड़े बच्चे ने उह पढ़नगे। तो सानू लगता कि यह जिहड़ी नवी सिक्ख्या नीति 2020 आ मोदी सरकार लैके आई आ, जिहड़ी कि निजीकरण पक्षी आ, केंद्रीकरण पक्षी आ, व्यापारीकरण पक्षी आ, उसे नूं लागू करन दा प्रोग्राम आ कि कंपलैक्स स्कूल खड़े करने ने, ना प्रायमरी ते सैकंडरी दे जिहड़े वक्खरे डायरैक्टोरेट ने वह रखने ने। तां हुण तुसीं अंदाजा लगा सकते हो जे एक एक स्कूल दे विच 10-10 हज़ार बच्चा पढ़ूगा तो उन्होंने पढ़ाई का म्यार आ जिहड़ा वह कहा जाऊगा। जे एक स्कूल दे विच 10 हज़ार बच्चा पढ़ूगा तो उस स्कूल के घेरे दे विच पैण वाले किन्ने ही प्रायमरी स्कूल, किन्ने ही मिडल स्कूल, किन्ने ही हाई स्कूल, किन्ने ही छोटे पद्धर के जिहड़े सीनियर सैकंडरी स्कूल ने वह बंद होणगे, पोस्टां दा वड्डे पद्धर ते उजाड़ा होऊगा। इस करके स्कूल ऑफ एमीनेंस स्कीम आ जिहड़ी इह नवी सिक्ख्या नीति 2020 नूं ही अगे वधा रही आ जो मोदी सरकार लैके आई सी। इस तों बिना 500 क्लासरूमां नूं वर्चुअल क्लासरूम बनाउण दा टीचा मिथिया गया। तां हुण वर्चुअल क्लासरूम बनाउण दा अर्थ इह आ कि उस दे विच जिहड़ी डिजिटल एजुकेशन आ उस नूं क्लास एजुकेशन दा बदल बनाया जाऊगा, ते उस दे विच फिर अध्यापक की लोड़ नहीं होगी। ते उस दे विच खास जिक्र किया गया कि जिहड़ियां ऑनलाइन एजुकेशन देने वाली वैबसाइट्स ने उन्हां दे राही एजुकेशन दित्ती जाऊगी। तो जे 500 स्कूलों के विच तजर्बा किया जा रहा, यह आने वाले समय के बाकी स्कूलों के विच भी लागू किया जाऊगा, तो फिर एक अध्यापक चंडीगढ़ के विच जां दिल्ली के विच बैठ के इन्हां दा उह 500 क्लासरूमां नूं बच्चों नूं पढ़ा सकता, तो नवे अध्यापक भर्ती करन की फिर की कित्थे लोड़ रह जूगी। इस करके सानू लगता कि यह क्लास एजुकेशन का बदला जिहड़ा ऑनलाइन एजुकेशन नूं बनाया जा रहा, वह ऑनलाइन एजुकेशन जिहड़ी निजीकरण पक्षी भी आ ते जिहड़ी सिक्ख्या विरोधी भी आ, ते सिक्ख्या दे विच जिहड़ा वितकरा वह पैदा करन दा साधन सिद्ध हुंदी आ। ते दूसरा पोस्टां दी गल करिए, पंजाब दे विच लगभग स्कूलों के 40,000 तो वध पोस्टां ने जिहड़ियां वह खाली ने, जिन्हां दे विचों 30,000 ने जिहड़े ऑलरेडी इश्तिहार जारी किए हुए ने। तो इस बजट के 700 करोड़ रुपए के करीब वह नवीं आसामियां भरन के लिए रखा गया, पर जो असीं बंद करके देखते हैं तो इस 700 करोड़ के नाल तां सिर्फ ते सिर्फ 14-15 हज़ार पोस्टां ही भरिया जा सकदियां ने, वह भी बेसिक के उपर, पूरी तनखाह के उपर नहीं भरिया जाएगियां।
जबकि सिर्फ ते सिर्फ 30,000 सिक्ख्या विभाग च एडवरटाइज ने, 40,000 तो वध सिक्ख्या विभाग च खाली ने, ते बाकी विभागां नूं जे तुसीं सारा कुछ ला के देखो तो लगभग 1,00,000 के करीब जिहड़ी खाली पोस्ट बनती है। तो बेरोजगारां नूं रुजगार देने का कोई ठोस एजेंडा नहीं सामने आ रहा। हो तो यह रहा कि जे मोहल्ला क्लिनिक खोलण की गल करते हैं तो उस दे विच बेरोजगारां नूं जां जिहड़े बेरोजगार डॉक्टर ट्रेंड ने उन्हां नूं नौकरी देने की थां जिहड़े रिटायर हो चुके ने उन्हां नूं दुबारा नौकरी उपर रखण का एजेंडा लैके आए ने। उम्र हद किसी समय जिहड़ी हुंदी सी ਉਹ 17-37 साल ਜਾਂ ਇਸ ਤਰੀਕੇ ਨਾਲ ਹੁੰਦੀ ਸੀ ਕਿ ਘੱਟੋ ਘੱਟ ਇੰਨੀ ਵੱਧ ਤੋਂ ਵੱਧ ਇੰਨੀ ਇਹ ਲੈ ਕੇ ਆ ਰਹੇ ਨੇ ਕਿ ਘੱਟ ਤੋਂ ਘੱਟ 58 ਸਾਲ ਵੱਧ ਤੋਂ ਵੱਧ 66 ਸਾਲ ਤੱਕ ਵੀ ਜਿਹੜਾ ਉਹ ਰਿਟਾਇਰਡ ਕੋਈ ਵੀ ਡਾਕਟਰ ਆ ਉਸ ਵਿੱਚ ਭਰਤੀ ਕੀਤਾ ਜਾ ਸਕਦਾ। ਇਸ ਕਰਕੇ ਜੇ ਰਿਟਾਇਰਡ ਲੋਕਾਂ ਨੂੰ ਤੁਸੀਂ ਭਰਤੀ ਕਰਨਾ, ਪਟਵਾਰੀ ਰੱਖਣਾ, ਡਾਕਟਰ ਰੱਖਣਾ, ਅਧਿਆਪਕ ਰੱਖਣਾ, ਤਾਂ ਫਿਰ ਬੇਰੁਜ਼ਗਾਰ ਕਿੱਥੇ ਜਾਣਗੇ? ਤਾਂ ਸਾਨੂੰ ਇਹ ਲੱਗਦਾ ਵੀ ਜੋ ਮੁੱਖ ਮੰਤਰੀ ਭਗਵੰਤ ਮਾਨ ਦਾਅਵਾ ਕਰਦੇ ਸੀ ਕਿ ਬਾਹਰਲੇ ਮੁਲਕਾਂ ਦੇ ਵਿੱਚੋਂ ਇੱਥੇ ਆ ਕੇ ਲੋਕ ਰੁਜ਼ਗਾਰ ਲੈਣਗੇ, ਇਹ ਦਾਅਵੇ ਤੋਂ ਉਸ ਤੋਂ ਬਿਲਕੁਲ ਉਲਟਾ ਬਜਟ ਕਿ ਬਾਹਰਲੇ ਮੁਲਕਾਂ ਨੂੰ ਤਾਂ ਕਿੱਥੋਂ ਇਹ ਨੌਕਰੀ ਦੇ ਦੇਣਗੇ, ਇੱਥੇ ਵਾਲੇ ਜਿਹੜੇ ਬੇਰੁਜ਼ਗਾਰ ਨੇ ਉਹਨਾਂ ਨੂੰ ਵੀ ਨੌਕਰੀ ਦੇਣ ਦਾ ਕੋਈ ਠੋਸ ਪ੍ਰੋਗਰਾਮ ਨਹੀਂ ਰਹਿ ਗਿਆ। ਇਸ ਤੋਂ ਇਲਾਵਾ ਕੱਚੇ ਮੁਲਾਜ਼ਮਾਂ ਨੂੰ ਬੜੀ ਤਰਾਸਦੀ ਦੀ ਗੱਲ ਆ ਕਿ 36,000 ਕੱਚੇ ਮੁਲਾਜ਼ਮ ਫੇਰ ਪੱਕੇ ਕਰਨ ਦੀ ਗੱਲ ਕੀਤੀ ਜਾ ਰਹੀ ਆ। ਟੀਜੀ ਵਾਲੇ ਪੱਕੇ ਹੋ ਰਹੇ ਨੇ, ਪਹਿਲਾਂ ਚੰਨੀ ਸਰਕਾਰ ਨੇ ਲਾਰਾ ਲਾਇਆ, ਨਹੀਂ ਪੱਕੇ ਹੋਏ। ਅਕਾਲੀ ਭਾਜਪਾ ਸਰਕਾਰ ਨੇ ਲਾਰਾ ਲਾਇਆ, ਨਹੀਂ ਪੱਕੇ ਹੋਏ। ਇਸ ਕਰਕੇ ਸਾਨੂੰ ਲੱਗਦਾ ਹੁਣ ਵੀ ਇਹ ਇੱਕ ਸਿਰਫ ਇੱਕ ਝੂਠਾ ਅੰਕੜਾ ਜਿਹੜਾ ਉਹ ਪੇਸ਼ ਕੀਤਾ ਗਿਆ, ਜਦਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹ ਆਊਟਸੋਰਸਿੰਗ ਵਾਲੇ ਹੋਣ, ਕੰਟਰੈਕਟ ਵਾਲੇ ਹੋਣ, ਡੇਲੀ ਵੇਜ ਵਾਲੇ ਹੋਣ, ਸੁਸਾਇਟੀਆਂ ਵਾਲੇ ਹੋਣ, ਉਹ 1,25,000 ਤੋਂ ਵਧੇਰੇ ਗਿਣਤੀ ਦੇ ਵਿੱਚ ਨੇ। ਇਸ ਕਰਕੇ ਕੋਈ ਗਿਣਤੀ ਦੇਣ ਦੀ ਥਾਂ ਇਹਨਾਂ ਨੂੰ ਰੱਖਣਾ ਇਹ ਚਾਹੀਦਾ ਸੀ ਕਿ ਬਿਨਾਂ ਸ਼ਰਤ ਜਿੰਨੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਉਹਨਾਂ ਦੇ ਵਿਭਾਗਾਂ ਦੇ ਵਿੱਚ ਪੂਰੀਆਂ ਤਨਖਾਹਾਂ ਦੇ ਉੱਪਰ ਪੱਕਾ ਕੀਤਾ ਜਾਊਗਾ, ਪਰ ਇਸ ਬਜਟ ਦੇ ਵਿੱਚ ਕਿਤੇ ਵੀ ਨਹੀਂ ਹੈਗਾ। ਇੱਕ ਪਾਸੇ ਬਜਟ ਗੱਲ ਕਰਦਾ ਕਿ ਅਸੀਂ ਡਿਜੀਟਲ ਐਜੂਕੇਸ਼ਨ ਦੇਵਾਂਗੇ, ਦੂਜੇ ਪਾਸੇ ਸਾਡੇ ਸਿੱਖਿਆ ਵਿਭਾਗ ਦੇ ਵਿੱਚ 7,000 ਕੰਪਿਊਟਰ ਟੀਚਰ ਨੇ, ਉਹਨਾਂ ਨੂੰ ਕਿਵੇਂ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਨਾ, ਉਹ ਬਜਟ ਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਗਿਆ। ਜਾਂ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵਿੱਚੋਂ ਇੱਕ ਬਹੁਤ ਵੱਡਾ ਹਿੱਸਾ ਜਿਹੜਾ ਉਹ ਅਜਿਹਾ ਜਿਹਨਾਂ ਦੇ ਉੱਪਰ ਨਿਊ ਪੈਨਸ਼ਨ ਸਕੀਮ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਨੋ ਪੈਨਸ਼ਨ ਸਕੀਮ ਆ, ਕੋਈ ਪੈਨਸ਼ਨ ਹੀ ਨਹੀਂ ਹੈਗੀ, ਉਹ ਉਸ ਦੇ ਦਾਇਰੇ ਵਿੱਚੋਂ ਕੱਢ ਕੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਦਾ ਬਜਟ ਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਗਿਆ। ਇੱਕ ਪਾਸੇ ਗੱਲ ਕਰਦੇ ਨੇ ਕਿ ਇੱਕ ਵਿਧਾਇਕ ਇੱਕ ਪੈਨਸ਼ਨ, ਠੀਕ ਹੈ, ਪਰ ਇੱਕ ਮੁਲਾਜ਼ਮ ਇੱਕ ਪੈਨਸ਼ਨ ਕਦੋਂ ਲੈ ਕੇ ਆਉਂਗੇ? ਮੁਲਾਜ਼ਮਾਂ ਨੂੰ ਇੱਕੋ ਪੈਨਸ਼ਨ ਮਿਲਦੀ ਸੀ, ਉਹ 1 ਜਨਵਰੀ 2004 ਤੋਂ ਬਾਅਦ ਖੋਲੀ ਗਈ ਹੈ, ਪਰ ਇਸ ਬਜਟ ਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਗਿਆ। ਸਗੋਂ ਹੋਇਆ ਤਾਂ ਇਹ ਕਿ ਜੇ ਬਜਟ ਦੇ ਵਿੱਚ ਬਜਟ ਸੈਸ਼ਨ ਦੌਰਾਨ ਇਹ ਪ੍ਰਸਤਾਵ ਲੈ ਕੇ ਆਈ ਵਿਰੋਧੀ ਧਿਰ ਕਿ ਤੁਸੀਂ ਨਵੀਂ ਜਿਹੜੀ ਪੈਨਸ਼ਨ ਸਕੀਮ ਆ ਉਹ ਰੱਦ ਕਰਨ ਦਾ ਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਦਾ ਕੋਈ ਏਜੰਡਾ ਨਹੀਂ ਲੈ ਕੇ ਆਏ, ਤਾਂ ਉਸ ਨੂੰ ਵੀ ਇਹਨਾਂ ਨੇ ਰੱਦ ਕਰ ਦਿੱਤਾ ਗਿਆ। ਤਾਂ ਸਾਨੂੰ ਇਹ ਲੱਗਦਾ ਕਿ ਨਵੀਂ ਪੈਨਸ਼ਨ ਸਕੀਮ ਵਾਲੇ ਮੁਲਾਜ਼ਮਾਂ ਨਾਲ ਇਸ ਬਜਟ ਦੇ ਵਿੱਚ ਬਹੁਤ ਵੱਡਾ ਧੋਖਾ ਹੋਇਆ, ਜਾਂ ਮੁਲਾਜ਼ਮਾਂ ਦੀਆਂ ਬਾਕੀ ਕੈਟਾਗਰੀਜ਼ ਨੇ ਨਾ ਹੀ ਪੇ ਕਮਿਸ਼ਨ ਦੇ ਵਿੱਚ ਸੋਧਾ ਕਰਕੇ ਜਿਹੜਾ ਪੇ ਕਮਿਸ਼ਨ ਆ ਉਸ ਨੂੰ ਲਾਗੂ ਕਰਨ ਦਾ ਕੋਈ ਜ਼ਿਕਰ ਕੀਤਾ, ਜਾਂ ਜਿਹੜੇ ਕੱਟੇ ਹੋਏ ਭੱਤੇ ਨੇ, ਪੇਂਡੂ ਭੱਤਾ ਮੁਲਾਜ਼ਮਾਂ ਦਾ ਕੱਟ ਲਿਆ ਗਿਆ, ਮੁਲਾਜ਼ਮਾਂ ਦਾ ਬਾਰਡਰ ਏਰੀਆ ਅਲਾਊਂਸ ਕੱਟ ਲਿਆ ਗਿਆ, ਪ੍ਰੈਕਟੀਕਲ ਅਲਾਊਂਸ ਕੱਟ ਲਿਆ ਗਿਆ, ਅੰਗਹੀਨ ਸਫਰੀ ਭੱਤਾ ਜਿਹੜਾ ਉਹ ਕੱਟ ਲਿਆ ਗਿਆ, ਨਾ ਹੀ ਇਹ ਭੱਤਿਆਂ ਨੂੰ ਬਹਾਲ ਕਰਨ ਦਾ ਜਿਹੜਾ ਜ਼ਿਕਰ ਆ ਉਹ ਇਸ ਬਜਟ ਦੇ ਵਿੱਚ ਕਿਤੇ ਵੀ ਕੀਤਾ ਹੋਇਆ। ਹਾਂ, ਵਰਦੀਆਂ ਦੇ ਮਾਮਲੇ ਦੇ ਵਿੱਚ ਅਸੀਂ ਮੰਨਦੇ ਹਾਂ ਕਿ ਜਿਹੜਾ ਪ੍ਰੀ ਪ੍ਰਾਇਮਰੀ ਕਲਾਸਾਂ ਦੇ ਬੱਚਿਆਂ ਨੂੰ ਸ਼ਾਮਲ ਕੀਤਾ ਉਹ ਠੀਕ ਹੈ, ਜਾਂ ਜਿਹੜੇ ਲੜਕੇ ਜਨਰਲ ਕੈਟਾਗਰੀ ਤੇ ਬੀਸੀ ਕੈਟਾਗਰੀ ਦੇ ਪਹਿਲਾਂ ਵਰਦੀਆਂ ਦੇ ਦਾਇਰੇ ਦੇ ਵਿੱਚੋਂ ਬਾਹਰ ਰਹਿ ਜਾਂਦੇ ਸੀ ਉਹਨਾਂ ਨੂੰ ਵੀ ਸ਼ਾਮਲ ਕੀਤਾ ਗਿਆ। ਪਰ ਜਦੋਂ ਤੁਸੀਂ ਦਾਅਵਾ ਇਹ ਕਰ ਰਹੇ ਹੋ ਕਿ ਅਸੀਂ ਸਾਰਿਆਂ ਨੂੰ ਸ਼ਾਮਲ ਕਰ ਰਹੇ ਹਾਂ, ਤਾਂ ਮੰਗ ਤਾਂ ਅਧਿਆਪਕ ਜਥੇਬੰਦੀਆਂ ਦੀ ਇਹ ਸੀ ਕਿ ਤੁਸੀਂ 9ਵੀਂ ਤੋਂ 12ਵੀਂ ਵਾਲੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਸ਼ਾਮਲ ਕਰੋ। ਮੰਗਤਾਂ ਦੇ ਆਪਣੇ ਜਥੇਬੰਦੀਆਂ ਦੀ ਇਹ ਸੀ ਕਿ 600 ਰੁਪਏ ਦੇ ਵਿੱਚ ਬੱਚਿਆਂ ਨੂੰ ਜਿਹੜੀ ਮਿਆਰੀ ਤੇ ਚੰਗੀ ਕੁਆਲਿਟੀ ਦੀ ਵਰਦੀ ਆ ਉਹ ਨਹੀਂ ਦਿੱਤੀ ਜਾ ਸਕਦੀ। ਇਸ ਕਰਕੇ ਇਹ ਵੀ ਬਹੁਤ ਅਧੂਰਾ ਫੈਸਲਾ, 600 ਰੁਪਏ ਦੀ ਰਾਸ਼ੀ ਵਧਾਉਣੀ ਚਾਹੀਦੀ ਆ, 9ਵੀਂ ਤੋਂ 12ਵੀਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਮੁਫ਼ਤ ਵਰਦੀ ਆ ਜਿਹੜੀ ਉਹ ਦੇਣੀ ਚਾਹੀਦੀ ਆ। ਇਸ ਕਰਕੇ ਕੁੱਲ ਮਿਲਾ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਇਹ ਬਜਟ ਆ ਇਹ ਜਨਤਕ ਸਿੱਖਿਆ ਦੇ ਵਿਰੋਧ ਦੇ ਵਿੱਚ ਭੁਗਤਦਾ, ਮੁਲਾਜ਼ਮਾਂ ਦੀਆਂ ਮੰਗਾਂ ਨੂੰ ਸਿਰੇ ਤੋਂ ਨਕਾਰਦਾ, ਮੁਲਾਜ਼ਮ ਸ਼ਬਦ ਦਾ ਕਿਤੇ ਨਾਮ ਜਾਂ ਜ਼ਿਕਰ ਹੀ ਨਹੀਂ ਲਿਆ ਗਿਆ। ਇਸੇ ਕਰਕੇ ਪੰਜਾਬ ਦੇ ਯੂਟੀ ਮੁਲਾਜ਼ਮ ਪੈਨਸ਼ਨਰ ਫਰੰਟ ਨੇ ਜੋ ਸੱਦਾ ਦਿੱਤਾ ਸੀ, ਫੈਸਲਾ ਕੀਤਾ ਸੀ ਕਿ ਇਸ ਬਜਟ ਦੀਆਂ ਕਾਪੀਆਂ 28 ਤੋਂ 30 ਜੂਨ ਫੂਕਣੀਆਂ ਨੇ,
ਉਸ ਨੂੰ ਲਾਗੂ ਕੀਤਾ ਮੁਲਾਜ਼ਮਾਂ ਨੇ, ਡੈਮੋਕ੍ਰੇਟਿਕ ਟੀਚਰਸ ਫਰੰਟ ਨੇ ਉਸ ਨੂੰ ਲਾਗੂ ਕਰਦੇ ਹੋਏ ਉਸ ਤੋਂ ਵੀ ਅੱਗੇ ਫੈਸਲਾ ਕੀਤਾ ਕਿ ਅਸੀਂ ਸਕੂਲਾਂ ਦੇ ਵਿੱਚ 2 ਜੁਲਾਈ ਤੇ 4 ਜੁਲਾਈ ਨੂੰ ਇਸ ਬਜਟ ਦੀਆਂ ਜਿਹੜੀਆਂ ਉਹ ਕਾਪੀਆਂ ਫੂਕਾਂਗੇ। ਉਸ ਦੇ ਵਿੱਚੋਂ ਵੱਡੀ ਗਿਣਤੀ ਜ਼ਿਲ੍ਹਿਆਂ ਦੇ ਵਿੱਚ, ਵੱਡੀ ਗਿਣਤੀ ਸਕੂਲਾਂ ਦੇ ਵਿੱਚ 2 ਜੁਲਾਈ ਨੂੰ ਇਹ ਪ੍ਰੋਗਰਾਮ ਲਾਗੂ ਕੀਤਾ ਗਿਆ। ਮੇਰੀ ਬੇਨਤੀ ਇਹ ਆ ਕਿ ਅੱਜ 4 ਜੁਲਾਈ ਨੂੰ ਵੀ ਜਿੰਨੇ ਰਹਿੰਦੇ ਜ਼ਿਲ੍ਹੇ ਨੇ ਜਾਂ ਜਿੰਨੇ ਰਹਿੰਦੇ ਸਕੂਲ ਨੇ ਉੱਥੇ ਆਪਾਂ ਇਸ ਬਜਟ ਦੀਆਂ ਕਾਪੀਆਂ ਫੂਕੀਏ। ਯਾਦ ਰੱਖਿਓ, ਬਜਟ ਉਹ ਡਾਕੂਮੈਂਟ ਹੁੰਦਾ ਜਿਸ ਦੇ ਵਿੱਚੋਂ ਸਰਕਾਰ ਦਾ ਏਜੰਡਾ ਸਾਹਮਣੇ ਆਉਂਦਾ। ਬਜਟ ਉਹ ਡਾਕੂਮੈਂਟ ਹੁੰਦਾ ਜਿਸ ਨੇ ਤੈਅ ਕਰਨਾ ਕਿ ਮੁਲਾਜ਼ਮ ਜਾਂ ਜਿਹੜੇ ਬਾਕੀ ਲੋਕ ਨੇ ਉਹਨਾਂ ਨੂੰ ਕੁਛ ਮਿਲੂਗਾ ਜਾਂ ਨਹੀਂ ਮਿਲੂਗਾ। ਤਾਂ ਇਸ ਡਾਕੂਮੈਂਟ ਦੇ ਖਿਲਾਫ ਸਾਰਾ ਸਾਲ ਆਪਾਂ ਨੇ ਸਮਾਨਾਂਤਰ ਜਥੇਬੰਦਕ ਲੜਾਈ ਦੇਣੀ ਆ। ਤਾਂ ਇਸ ਡਾਕੂਮੈਂਟ ਨੂੰ ਸਮਝੀਏ, ਪੜ੍ਹੀਏ, ਕਿਉਂਕਿ ਇਹ ਮੁਲਾਜ਼ਮ ਵਿਰੋਧੀ ਆ, ਕਿਉਂਕਿ ਇਹ ਸਿੱਖਿਆ ਵਿਰੋਧੀ ਆ, ਕਿਉਂਕਿ ਇਹ ਨਿੱਜੀਕਰਨ ਤੇ ਕਾਰਪੋਰੇਟ ਦੇ ਪੱਖ ਦੇ ਵਿੱਚ ਭੁਗਤਦਾ। ਇਸ ਕਰਕੇ ਇਹਦਾ ਵਿਰੋਧ ਕਰਨਾ ਜਿਹੜਾ ਸਾਡਾ ਫਰਜ਼ ਬਣਦਾ। ਧੰਨਵਾਦ।